ਪਿੰਡਾਂ ਵਿੱਚੋਂ ਆਉਣੇ ਹੋ ਕੀ ਪੁੱਛਦੇ ਆ ਲੋਕ ਕਿੱਥੇ ਚੱਲੇ ਹੋ ਜ਼ਮੀਨ ਬਚਾਉਣ ਵਾਸਤੇ ਜ਼ਮੀਨ ਬਚਾਉਣ ਚੱਲਿਆ ਪਰ ਸੱਜਣੋ ਜਿਹੜੇ ਬੰਦੇ ਅਜੇ ਵੀ ਘਰਾਂ 'ਚ ਬੈਠੇ ਆ ਜਦੋਂ ਆਹ ਸਮਾਂ ਲੰਘ ਗਿਆ ਫਿਰ ਪਛਤਾਉਣਗੇ ਵੇਲੇ ਨੂੰ ਵੀ ਹੁਣ ਕਿੱਥੇ ਚੱਲੀਏ ਉਹ ਸਾਡੀ ਮਾਂ ਦੀ ਗੁੱਤ ਨੂੰ ਹੱਥ ਪਾਉਣ ਜਾਂਦਾ ਮੋਦੀ ਤਿਆਰ ਹੋਵੋ ਸੱਜਣੋ ਚਾਰ ਰਾਹ ਪੈਂਦੇ ਹੁੰਦੇ ਆ ਪਿੰਡ ਨੂੰ ਜਦੋਂ ਬੰਦਾ ਰਾਹ ਜਾਂਦਾ ਅਗਲਾ ਪੁੱਛਦਾ ਕਿੱਥੇ ਚੱਲਿਆ ਮੈਂ ਆਪਣੇ ਖੇਤ ਚੱਲਿਆ ਜੇ ਉਹਦਾ ਵੀ ਹੁੰਦਾ ਜੇ ਭਤੀਜੇ ਦਾ ਹੁੰਦਾ ਉਹਦੇ ਤਾਏ ਦਾ ਹੁੰਦਾ ਫਿਰ ਜਦੋਂ ਕਿਸੇ ਦਾ ਵੀ ਨਾ ਰਹਿ ਗਿਆ ਫਿਰ ਕਿਹੜੇ ਰਾਹ ਬਣੇਗਾ ਅੱਜ ਚਾਰ ਚਪੇਰੋ ਤੈਨੂੰ ਸਰਕਾਰ ਨੇ ਘੇਰ ਲਿਆ ਉਹ ਯਾਰ ਲੋਕਾਂ ਚ ਆ ਜਾ ਛੁੱਟੇ ਪਏ ਕਿਸਾਨਾਂ ਜਿਹੜੇ ਅੱਜ ਵੀ ਆ ਪਾਰਟੀਆਂ ਦੀਆਂ ਗੱਲਾਂ ਕਰੀ ਜਾਂਦੇ ਆ ਸਾਡੇ ਪਾਰਟੀਆਂ ਆਓ ਜਥੇਬੰਦੀ ਵਿੱਚ ਆਓ ਮੈਂ ਗੀਤ ਲੈ ਕੇ ਹਾਜ਼ਰਾਂ ਕਿਉਂ ਸ਼ਰਮਾ ਬੜਾ ਸੀਮਤ ਹੈ ਪਿਆਰ ਨਾਲ ਸੁਣੋ ਜੀ ਜਾਗ ਕਥਾਨਾ ਜਾ ਉੱਠ ਜਾ ਕਥਾਨਾ ਜਾਗ ਫੇਰ ਪਛਤਾਵੇਗਾ ਉਹ ਜਦ ਖੋਈ ਗਈ ਜ਼ਮੀਨ ਕਿੱਧਰ ਨੂੰ ਜਾਵੇਗਾ ਜਥੇਬੰਦੀ ਵਿੱਚ ਆ ਜਾ ਜਥੇਬੰਦੀ ਵਿੱਚ ਆ ਜਾ ਨਹੀਂ ਪਛਤਾਵੇਗਾ ਤੂੰ ਕਿਰ ਗਿਆ ਚਾਰ ਚਪੇਰਿਓ ਕਿੱਧਰ ਜਾਵੇਂਗਾ ਉੱਠ ਜਾ ਕੇ ਕਿਸਾਨਾ ਜਾ ਉਹ ਜਦ ਤੂੰ ਝੋਨਾ ਲਾਉਣ ਉਦੋਂ ਬਾਉਂਦੇ ਨੇ ਫਿਰ ਕਰਕੇ ਜਦੋਂ ਮਚਾਉਣ ਉਹ ਪਰਚੇ ਪਾਉਂਦੇ ਨੇ ਜਦ ਤੂੰ ਝੋਨਾ ਲਾਉਣ ਇਹ ਉਦੋਂ ਬਾਉਂਦੇ ਨੇ ਉਹ ਫਿਰ ਕਰਚੇ ਜਦੋਂ ਮਚਾਉਣ ਪਰਚੇ ਪਾਉਂਦੇ ਨੇ ਵੇਖ ਸੋਚ ਕੇ ਕੱਲਾ ਤੂੰ ਵੇਖ ਸੋਚ ਕੇ ਕੱਲਾ ਕਿਵੇਂ ਮਚਾਵੇਂਗਾ ਉਹ ਜਦ ਖੋਈ ਗਈ ਜ਼ਮੀਨ ਕਿੱਧਰ ਨੂੰ ਜਾਵੇਂਗਾ ਉੱਠ ਜਾ ਕੇ ਕਿਸਾਨਾ ਜਾ ਆ ਪੁਲਿਸ ਤੇ ਡਾਕਟਰ ਉਹ ਲੀਡਰ ਅਫਸਰ ਆ ਖੂਨ ਤੇਰੇ ਤੇ ਪਲਦੇ ਆ ਜੋ ਬੱਚਿਆਂ ਵਿੱਚ ਖੂਨ ਰਹਿ ਗਿਆ ਨਾ ਸਰੰਜਾ ਕਰਦੇ ਉਹ ਪੁਲਿਸ ਤੇ ਡਾਕਟਰ ਲੀਡਰ ਅਫਸਰ ਖੂਨ ਤੇਰੇ ਤੇ ਪਲਦੇ ਉਹ ਜੋ ਬੱਚਿਆਂ ਵਿੱਚ ਖੂਨ ਰਹਿ ਗਿਆ ਨਾ ਸਰੰਜਾ ਕਰਦੇ ਤੂੰ ਨਸਿਆ ਤੋਂ ਦੱਸ ਬੱਚਿਆਂ ਨੂੰ ਉਹ ਨਸਿਆ ਤੋਂ ਬੱਚਿਆਂ ਨੂੰ ਕਿਵੇਂ ਹੁਟਾਵੇਗਾ ਅਜਦ ਖੋਈ ਗਈ ਜ਼ਮੀਨ ਕਿੱਧਰ ਨੂੰ ਜਾਵੇਗਾ ਜਥੇਬੰਦੀ ਵਿੱਚ ਆ ਜਾ ਜਥੇਬੰਦੀ ਵਿੱਚ ਆ ਜਾ ਨਹੀਂ ਪੁੱਛਤਾਵੇਗਾ ਅੱਜ ਘਿਰ ਗਿਆ ਚਾਰ ਚਪੇਰਿਓ ਕਿੱਧਰ ਜਾਵੇਗਾ ਉੱਠ ਜਾ ਕੇ ਕਿਸਾਨਾ ਜਾ ਆ ਮੋਦੀ ਠੱਗ ਨੇ ਆਖਿਆ ਸੋਨੂੰ ਸਭ ਨੂੰ ਸੁਰਗ ਦਿਖਾ ਦੂੰ 15 ਲੱਖ ਰੁਪਇਆ ਖਾਤਿਆਂ ਦੇ ਵਿੱਚ ਪਾ ਦੋ ਮੋਦੀ ਠੱਗ ਨੇ ਉਹ ਆਖਿਆ ਲੋਕੋ ਸਭ ਨੂੰ ਸੁਰਗ ਦਿਖਾ ਦੋ ਮੈਂ 15 ਲੱਖ ਰੁਪਇਆ ਖਾਤਿਆਂ ਦੇ ਵਿੱਚ ਪਾ ਦੋ ਪਰ ਹੁਣ ਦੱਸ ਕਿਹੜੀ ਬੈਂਕ ਚ ਛੱਡਣਾ ਹੁਣ ਦੱਸ ਕਿਹੜੀ ਉਹ ਬੈਂਕ ਚ ਗੇੜੇ ਲਾਵੇਗਾ ਅਜਦ ਖੋਈ ਗਈ ਜ਼ਮੀਨ ਕਿੱਧਰ ਨੂੰ ਜਾਵੇਗਾ ਜਥੇਬੰਦੀ ਵਿੱਚ ਆ ਜਾ ਜਥੇਬੰਦੀ ਵਿੱਚ ਆ ਜਾ ਨਹੀਂ ਪਛਤਾਵੇਂਗਾ ਉਹ ਅੱਜ ਗਿਰ ਗਿਆ ਚਾਰ ਚਪੇਰਿਓ ਕਿੱਧਰ ਜਾਵੇਂਗਾ ਉੱਠ ਜਾ ਕੇ ਕਿਸਾਨਾ ਜਾ ਬੱਚੇ ਪਾਲਣ ਖਾਤਰ ਜੇ ਕੋਈ ਉਹ ਜੱਟਕ ਪੈਨ ਲਿਆਉਂਦਾ ਆ ਬੇਕਲੀ ਸਰਕਾਰ ਆਖਦੀ ਐਸ ਵਿੱਚ ਕਿਉਂ ਨਹੀਂ ਲਾਉਂਦਾ ਉਹ ਬੱਚੇ ਪਾਲਣ ਖਾਤਰ ਲੋਕੋ
बच्चे पालन कोई जट कपैन ले आउंदा आ बेअकली सरकार आखदी एसएमएस क्यों नहीं लाउंदा ओह 30,000 दी चीज है छजड़ा ओह 30,000 दी चीज ते लख किवें लावेगा अदद खो ही गई जमीन किधर नू जावेगा जथेबंदी बिच आ जा तू नहीं पछतावेगा गिर गया चार चपेर ओए किधर जावेगा तै झूठ बोल के राजसा में आ ओए जा कुर्सी ते बह गया आ लोग पंजाब दे पुछदे ओए राजा का तो झूठा पै गया झूठा बोल के तै राजसा में आ जा कुर्सी ते बह गया पर लोग पंजाब दे पुछण आए का तो झूठा पै गया मिठू किले वाले आ की कर तू ता ओ किले वाले आ तू की खोल थी नामेगा जद खो ही गई जमीन किधर नू जावेगा जथेबंदी बिच आ जा ओ नहीं पछतावेगा अज फिर गया चार चपेरों किधर जावेगा उठ जाके कुचाना जा बहुत ही धन्यवाद छजनो बड़ा मन किता क्योंकि मैं इन्ने माण का लायक नहीं क्योंकि जे मैं तुहाडे छोटा जी चौकीदार होने के नाते जिम्मे कि अनपढ़ दस सेवा के बिच लगे हाँ बड़ा माण जथेबंदियां दिंदी है पर सजनो जाग पो ये गीत यो ही कहते हैं जिते फसल बीजना उदे भी तेन फड़ते हैं जिते बढ़ते हैं उदे भी फड़ते हैं पर अज ने प्रधान जी ने दसिया चिंतताली ते धरनी पो ये काम फेर होने आओ बोलते बोलते मैं सुन क्या कहना मेरी संगत है मेरिया भैन साड़िया बच्चिया साढ़े नौजवान बड़ा मान किया तहे दो धनबाद आओ अगला प्रोग्राम सुनो सो साथियों ये सन मिठू किला भरिया जी जो कि बिल्कुल अनपढ़ ने इस संगीत नाल जुड़े हुए ने जिन्हें भी लोक लहर नाल संबंधित गीत ने वह पेश करते ने सो हुण अगली जिहड़ी बिजली बोर्ड वालों एक स्लिप आई अपने को लिखा है भी 7 साल का बिकया जिहड़ा बकाया मुलाजमान का पिया प्रधान जी जसविंदर सिंह सोमा लौंगवाल बोलणगे शेयर कर दो जी वीडियो वध तो वध अपनी जिहड़ी जथेबंदी है इसे करके सरकारी जिन्ने भी अदारे ने उन्होंने बचाने वास्ते आपां लगे होए आ सरकारी अदारे नूं बचाउण दे लई अपना मकसद यही है कि आने वाले जिहड़े नौजवान ने उन्होंने रुजगार वास्ते आपां जिहड़ा उन्हां दा सरकारी अदारे ने बचाए हुए ने ठीक ठाक सो एक बच्ची लापता हुई है हरजोत कौर जिदे कोल झंडा भी है उम्र तकरीबन 6 साल आ पिंड मैदेआस संगरूर जे किसी नूं बच्ची मिलती है चलो ठीक है जी उन बच्ची नूं मां बाप जिहड़े ने मिल के ठीक आ ते हुण दूसरी बेनती जिहड़ी इक अपने रूप सिंह जी ने पिंड अचल तो नाभा ब्लाक दे ओ अपनी ट्राली कोले पहुंच जाण जी मेरा पेज नहीं चलना बंद हो गया अच्छा अच्छा सो हुण साडे जिहड़े अगले बुलारे ने जसविंदर सिंह जी लौंगोवाल जो के कार्यकारी कमेटी बीके जू बराह दे सूबा कार्यकारी कमेटी प्रधान जी ने मैं कर दूंगा एड ओ तुहाडे नाल जेड़े अपने विचार ने ओ सांझे करनगे आओ जी प्रधान जी सातवें दिन दे मोर्चे दे विच शामिल बहुत ही सत्कारयोग भैणो भरावो तुसी बड़े जोशीले जज्बियां दे नाल पंजाब दे मोर्चियां दे विच शमूलियत कर रहे हो ये मोर्चियां दी शमूलियत मोदी सरकार नूं बहुत कुछ जवान दे विचों झूठ कहण लई
मजबूर कर रही है क्योंकि जेड़े उन्होंने तीन खेती नाल संबंधित आर्डिनेंस जारी किए ने, मोदी सरकार लगातार उन आर्डिनेंसा उस झूठ के पलंदे सच के तब्दील पंजाब दे विच उन्हां दी भाईवाल श्रोमणी अकाली दल उन्हां दे जेड़े मुख्यमंत्री रहे प्रकाश सिंह बादल भी केंद्र दे उन्हां आर्डिनेंसां दी वकालत करदा रहा है, पर असल दे विच भरावो उन्हां दे इस गमराहकुन प्रचार दे विच नहीं आउणा। आपां ने उस आर्डिनेंस दे पक्खां नूं देखणा है कि किवें साडे खून नूं नचोड़ना है उन्हां आर्डिनेंसां ने। जे आपां मोटे तौर ते उन्हां आर्डिनेंसां दे बारे गल करनी होवे, पहले आर्डिनेंस दे विच मोदी सरकार कहिंदी है कि आर्डिनेंस तां किसानां नूं होर शक्तिशाली बनाउण दे लई, उन्हां नूं उन्हां दी मेहनत दा पूरा मुल देण लई, उन्हां नूं अपनी पूरी जिहड़ी फसल है ओह पंजाब तों बाहरलियां मंडियां विच लिजाण लई ते पूरे ऐण देश दे विच मुल लैण लई असीं ने इस आर्डिनेंस नूं पास कीता है, जिहदा नाम दित्ता है किसान बणज उपज व्यापार आर्डिनेंस 2020। ओह कहिंदे ने कि किसान इहदे नाल खुशहाल होणगे, पर भरावो कहण नूं गल्लां बड़ियां पोच के लशका के पेश करदे ने, पर जदों इहदे अमल नूं देखदे आ कि जिहड़ा आर्डिनेंस उहनां दिनां दे विच मोदी दी सरकार लै के आई है, पहला तां उहनां दिनां च आए हुए आर्डिनेंस इस गल दे उत्ते लोकां दा भुलेखा दूर करदे ने। ਇਹ ਆਰਡੀਨੈਂਸ ਕਦੋਂ ਲਿਆਉਣ ਦੀ ਲੋੜ ਹੁੰਦੀ ਹੈ ਰਾਜ ਕਰਦੀਆਂ ਸਰਕਾਰਾਂ ਨੂੰ? ਇਹ ਆਰਡੀਨੈਂਸ ਉਦੋਂ ਲਿਆਉਣ ਦੀ ਲੋੜ ਪੈਂਦੀ ਹੈ ਜਦੋਂ ਦੇਸ਼ ਦੇ ਵਿੱਚ ਕੋਈ ਜੰਗ ਲੱਗੀ ਹੋਵੇ, ਕੋਈ ਇਹੋ ਜਿਹਾ ਮਾਹੌਲ ਬਣਿਆ ਹੋਵੇ ਕਿ ਹੁਣ ਤਾਂ ਫੌਰੀ ਜਿਹੜੇ ਫੈਸਲੇ ਨੇ ਉਹ ਲੈਣੇ ਪੈਣਗੇ। ਪਰ ਮੋਦੀ ਸਰਕਾਰ ਇਹ ਆਰਡੀਨੈਂਸ ਉਦੋਂ ਲੈ ਕੇ ਆਈ ਹੈ ਜਦੋਂ ਪੰਜਾਬ ਦੇ ਵਿੱਚੋਂ ਲਗਾਤਾਰ ਕਹਿੰਦਾ ਭਾਵ 50-60 ਮੌਤਾਂ ਰੋਜ਼ ਹੁੰਦੀਆਂ ਹੋਣ, ਦੇਸ਼ ਦੇ ਵਿੱਚ ਵੱਡੀ ਪੱਧਰ ਤੇ ਕੋਰੋਨਾ ਨਾਲ ਲੋਕ ਮਰ ਰਹੇ ਹੋਣ, ਘਰ ਘਰ ਸੱਤਰ ਵਿਛੜੇ ਹੋਣ, ਤਾਂ ਇਹ ਗੱਲ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦੀ ਹੈ ਕਿ ਮੋਦੀ ਸਰਕਾਰ ਉਦੋਂ ਆਰਡੀਨੈਂਸ ਲੈ ਕੇ ਆਈ ਹੈ ਜਦੋਂ ਲੋਕਾਂ ਨੂੰ ਆਪਣੀ ਜ਼ਿੰਦਗੀ ਬਚਾਉਣ ਲਈ, ਆਪਣੇ ਆਪ ਨੂੰ ਸੇਫ ਰਹਿਣ ਲਈ ਚੰਗੇ ਦਿਨ ਉਹਨਾਂ ਦਿਨਾਂ ਦੇ ਵਿੱਚ ਇਹਨੇ ਆਰਡੀਨੈਂਸ ਕਿਉਂ ਲਿਆਂਦੇ? ਇਹ ਗੱਲ ਸਾਫ ਕਰਦੀ ਹੈ ਕਿ ਇਹ ਸਾਡੇ ਪੱਖ ਦੇ ਫੈਸਲੇ ਨਹੀਂ। ਪਹਿਲੇ ਆਰਡੀਨੈਂਸ ਦਾ ਮੇਲ ਭਾਰਤ ਦੇ ਲੋਕਾਂ ਨਾਲ ਨਹੀਂ ਹੈ, ਕਿਉਂਕਿ ਭਾਰਤ ਦੇ ਵਿੱਚ ਜਿਹੜੀ ਕੁੱਲ ਕਿਸਾਨੀ ਹੈ ਉਹਦੇ ਵਿੱਚੋਂ 87% ਕਿਸਾਨ ਉਹ ਨੇ ਜਿਹੜੇ 5 ਏਕੜ ਤੋਂ ਘੱਟ ਜ਼ਮੀਨ ਵਾਲੇ ਨੇ, 67% ਕਿਸਾਨ ਉਹ ਨੇ ਜਿਹੜੇ 2.5 ਏਕੜ ਤੋਂ ਘੱਟ ਜ਼ਮੀਨ ਵਾਲੇ ਨੇ। ਹੁਣ ਮੋਦੀ ਸਰਕਾਰ ਕਹਿੰਦੀ ਹੈ ਇੱਕ ਮੰਡੀ ਇੱਕ ਦੇਸ਼ ਹੋਊਗਾ। ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਜਿਹੜਾ ਇਹ 87% ਹਿੱਸਾ ਇਹ ਪਿੰਡਾਂ 'ਚ ਰਹਿਣ ਵਾਲੇ ਕਿਸਾਨ ਨੇ, ਸਾਨੂੰ ਇਹਨਾਂ ਦੀਆਂ ਹਾਲਤਾਂ ਦਾ ਪਤਾ ਹੈ। ਇਹ ਟਰਾਲੀਆਂ ਵੀ ਮੰਗ ਕੇ ਲਿਆਉਂਦੇ ਨੇ ਜਦੋਂ ਆਪਣਾ ਝੋਨਾ ਵੱਢਦੇ ਨੇ। ਇਹ 60 ਕਿਲੋਮੀਟਰ ਤੋਂ ਦੂਰੀ ਦੀ ਮੰਡੀ ਦੇ ਵਿੱਚ ਆਪਣਾ ਅਨਾਜ ਨਹੀਂ ਲੈ ਕੇ ਜਾਂਦੇ। ਤਾਂ ਮੋਦੀ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਕਿ ਪੰਜਾਬ ਦਾ ਕਿਸਾਨ, ਦੇਸ਼ ਦਾ ਕਿਸਾਨ ਉਹ 2.5 ਤੋਂ 5 ਏਕੜ ਦਾ ਮਾਲਕ ਕਿਵੇਂ ਦੂਜੀ ਸਟੇਟ ਦੇ ਵਿੱਚ ਸਮਾਨ ਲੈ ਜੂ, ਆਪਣੀ ਫਸਲ ਨੂੰ ਲੈ ਜੂਗਾ, ਕਿਉਂਕਿ ਉਹਦੀ ਹਾਲਤ ਇਹਨਾਂ ਗੱਲਾਂ ਨਾਲ ਮੇਲ ਨਹੀਂ ਖਾਂਦੀ। ਜੇ ਕੋਈ ਇੱਕ ਅੱਧਾ ਕਹਿਣ ਦਾ ਭਾਵ ਉਹ ਆਪਦੇ ਅਨਾਜ ਨੂੰ ਦੂਜੀ ਸਟੇਟ ਦੇ ਵਿੱਚ ਲੈ ਜਾਂਦਾ ਹੈ, ਕਿਉਂਕਿ ਮੋਦੀ ਸਰਕਾਰ ਦੇ ਆਰਡੀਨੈਂਸ ਕਹਿੰਦੇ ਹੈ ਕਿ ਨੈਟ ਦੇ ਉੱਤੇ ਤੁਹਾਡੀਆਂ ਫਸਲਾਂ ਦਾ ਰੇਟ ਆ ਜਾ ਕਰੂਗਾ, ਪ੍ਰਿੰਟ ਮੀਡੀਆ ਦੇ ਉੱਤੇ ਐਡ ਆ ਜਾ ਕਰੂਗੀ ਵੀ ਗੁਜਰਾਤ ਦੇ ਵਿੱਚ ਝੋਨੇ ਦਾ ਰੇਟ 2500 ਹੈ,
ਜਿਹੜਾ ਰੇਟ ਪੰਜਾਬ ਦੇ ਵਿੱਚ 2000 ਹੈ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਐਡ ਤਾਂ ਆ ਜਾ ਕਰੂ ਮੋਦੀ ਸਾਹਿਬ ਤੁਹਾਡੇ ਆਰਡੀਨੈਂਸਾਂ ਦੇ ਮੁਤਾਬਕ ਨੈਟ ਦੇ ਜ਼ਰੀਏ ਕਿਸਾਨ ਦੇਖ ਵੀ ਲਿਆ ਕਰਨਗੇ ਪਰ ਇਹ ਗੱਲ ਤਾਂ ਸਾਨੂੰ ਦੱਸ ਦੇ ਵੀ ਜਿਹੜੀ ਐਡ ਦੇ ਵਿੱਚ ਉਹਨੇ ਰੇਟ ਪਾਇਆ ਹੋਇਆ ਕਰੂਗਾ ਕਿ ਉਸਦੇ ਵਪਾਰੀ ਸਾਡੀ ਫਸਲ ਨੂੰ ਖਰੀਦਿਆ ਕਰੂਗਾ ਸਾਨੂੰ ਪਤਾ ਹੈ ਪ੍ਰਾਈਵੇਟ ਵਪਾਰੀਆਂ ਦਾ ਜਦੋਂ ਪੰਜਾਬ ਦੇ ਲੋਕ ਤੁਸੀਂ ਇਸ ਪੰਜਾਬ ਦੇ ਵਿੱਚੋਂ ਆਪਦੇ ਅਨਾਜ ਦੀਆਂ ਟਰਾਲੀਆਂ ਉਹਨਾਂ ਦੀ ਐਡ ਦੇ ਮੁਤਾਬਕ ਘਰਾਂ ਚੋਂ ਭਰ ਕੇ ਖੇਤਾਂ ਚੋਂ ਭਰ ਕੇ ਕਿਸੇ ਵਾਨੀਆਂ ਦੀ ਮੰਡੀ ਦੇ ਵਿੱਚ ਜਾਓਗੇ ਤਾਂ ਉਹੀ ਨਖਰੇ ਕਰਨੇ ਨੇ ਜਿਵੇਂ ਆਪਣੀਆਂ ਮੰਡੀਆਂ ਦੇ ਵਿੱਚ ਅੱਜ ਨਰਮਾ ਲੁੱਟਿਆ ਜਾ ਰਿਹਾ ਹੈ ਬਾਸਮਤੀ ਲੁੱਟੀ ਜਾ ਰਹੀ ਹੈ ਉਹਨਾਂ ਨੇ ਕਹਿਣਾ ਜੇ ਕਣਕ ਹੋਈ ਇਹ ਕਣਕ ਦਾ ਰੇਟ ਨਹੀਂ ਜੀ ਮਿਲ ਸਕਦਾ 2500 ਇਹ ਤਾਂ ਕੁਆਲਿਟੀ ਨਹੀਂ ਵਧੀਆ ਇਹ ਗੱਲਾਂ ਕਹਿਣੀਆਂ ਨੇ ਇਹਦੇ ਚ ਟੋਟਾ ਜ਼ਿਆਦੇ ਹੈ ਇਹ ਡਿੱਗੀ ਹੋਈ ਬੱਟਲੀ ਇਹਦੇ ਚ ਮਿੱਟੀ ਰਲ ਗਈ ਇਹ ਤੁਹਾਡੀ ਕਣਕ ਤਾਂ ਸਾਡੇ ਮੁਤਾਬਕ 1000 ਰੁਪਇਆ ਕੁਆਟਲ ਵਾਲੀ ਹੈ ਅਸੀਂ ਪੁੱਛਣਾ ਚਾਹੁੰਦੇ ਹਾਂ ਮੋਦੀ ਸਰਕਾਰ ਨੂੰ ਹੈ ਕੋਈ ਤੇਰੇ ਕੋਲੇ ਇਸ ਗੱਲ ਦਾ ਹੱਲ ਸਾਨੂੰ ਜਵਾਬ ਤਾਂ ਦੇ ਵੀ ਜੇ ਕਿਸਾਨ ਨੂੰ ਵਪਾਰੀ ਨੇ 2500 ਕਹਿ ਕੇ ਬੁਲਾ ਲਿਆ ਉੱਥੇ ਰੇਟ ਮਿਲਿਆ 1000 ਰੁਪਇਆ ਕੁਆਟਲ ਦਾ ਫਿਰ ਉਹ ਕਿਸਾਨ ਕਰੂਗਾ ਕੀ ਗੁਜਰਾਤ ਦੇ ਵਿੱਚੋਂ ਆਪਦੇ ਅਨਾਜ ਨੂੰ ਵਾਪਸ ਪੰਜਾਬ ਲੈ ਕੇ ਆਊਗਾ ਜੇ ਪੰਜਾਬ ਲੈ ਕੇ ਆਊਗਾ ਤਾਂ ਉਹਦੇ ਖਰਚੇ ਨਹੀਂ ਪੂਰੇ ਹੋਣੇ ਜੇ ਫਿਰ ਉਹ ਮਜਬੂਰ ਹੋਇਆ ਕਿਸਾਨ ਉਹਨੂੰ ਵੇਚੂਗਾ ਫਿਰ ਉਹਦੀ ਮਜਬੂਰੀ ਦਾ ਲਾਹਾ ਉਹ ਪ੍ਰਾਈਵੇਟ ਵਪਾਰੀਆਂ ਨੂੰ ਮਿਲਣਾ ਭਰਾਵੋ ਸਰਕਾਰ ਦਾ ਕੋਈ ਕਾਨੂੰਨ ਉਹਨਾਂ ਦੇ ਪਾਏ ਹੋਏ ਰੇਟ ਮੁਤਾਬਕ ਫਸਲਾਂ ਨੂੰ ਵੇਚਣ ਦੀ ਗੱਲ ਨਹੀਂ ਕਰਦਾ ਐਦੂ ਵੀ ਅੱਗੇ ਗੱਲ ਪਹਿਲੇ ਆਰਡੀਨੈਂਸ ਦੇ ਵਿੱਚ ਕਿਸਾਨ ਨੂੰ ਜਿਹੜੀ ਬਹੁਤ ਲੋੜੀ ਦੀ ਹੁੰਦੀ ਹੈ ਫਸਲ ਆਪਾਂ ਭਾਵੇਂ ਪ੍ਰਾਈਵੇਟ ਵਪਾਰੀ ਨੂੰ ਪੰਜਾਬ ਚ ਵੇਚਤੀ ਭਾਵੇਂ ਆਪਾਂ ਯੂਪੀ ਚ ਵੇਚਤੀ ਜਾਂ ਗੁਜਰਾਤ ਚ ਵੇਚਤੀ ਇੱਕ ਗੱਲ ਦਾ ਆਪਾਂ ਨੂੰ ਮੁੱਖ ਚਾਹੀਦੀ ਹੈ ਕਿ ਜਦੋਂ ਆਪਣੀ ਫਸਲ ਅਸੀਂ ਵਪਾਰੀ ਨੂੰ ਵੇਚਤੀ 24 ਘੰਟਿਆਂ ਦੇ ਅੰਦਰ ਅੰਦਰ ਸਾਨੂੰ ਸਾਡੀ ਫਸਲ ਦਾ ਪੂਰਾ ਮੁੱਲ ਖਰੀਦੀ ਹੋਈ ਦਾ ਸਾਨੂੰ ਉਹ ਕੰਪਨੀ ਉਹ ਮੰਡੀ ਦਾ ਮਾਲਕ ਦੇਵੇ ਤਾਂ ਹੁਣ ਭਰਾਵੋ ਜਦੋਂ ਆਪਣੀਆਂ ਫਸਲਾਂ ਵਿਕਦੀਆਂ ਨੇ ਜੇ ਫਾਰਮ ਕੱਢਦੇ ਨੇ ਸਰਕਾਰ ਚ ਕੱਢਦੀ ਹੈ ਗੱਲ 24 ਘੰਟਿਆਂ ਦੇ ਅੰਦਰ ਅੰਦਰ ਉਹ ਜਿਹੜੀ ਫਸਲ ਦੀ ਪੇਮੈਂਟ ਹੈ ਉਹਨੂੰ ਦੇਣ ਦੀ ਗੱਲ ਕਰਦੀ ਆ ਸਰਕਾਰ ਜੇ ਵਪਾਰੀ ਕੋਲੇ ਯੂਪੀ ਦੇ ਕੋਲੇ ਬਿਹਾਰ ਦੇ ਕੋਲੇ ਦੇਖਣ ਵਾਲੀ ਹੈ ਜਿਹੜਾ ਮੋਦੀ ਕਹਿੰਦਾ ਹੈ ਵੀ ਪੰਜਾਬ ਦੇ ਲੋਕਾਂ ਨੂੰ ਉੱਥੋਂ ਦੇ ਲੋਕ ਗਮਰਾਹ ਕਰ ਰਹੇ ਨੇ ਜਿਹੜੇ ਸੰਘਰਸ਼ਾਂ ਦੇ ਰਾਹ ਤੋੜ ਰਹੇ ਨੇ ਅਸੀਂ ਨਰਿੰਦਰ ਮੋਦੀ ਨੂੰ ਇਸ ਇਕੱਠ ਦੇ ਵਿੱਚੋਂ ਪੁੱਛਣਾ ਚਾਹੁੰਦੇ ਹਾਂ ਕਿ ਨਰਿੰਦਰ ਮੋਦੀ ਇਸ ਗੱਲ ਦਾ ਜਵਾਬ ਤੂੰ ਵੀ ਦੇ ਜਿਹੜੇ ਤੇਰੀ ਵਕਾਲਤ ਕਰਦੇ ਸੀ ਪੰਜਾਬ ਦੇ ਮੁੱਖ ਮੰਤਰੀ ਦੀ ਸੁਣੀ ਜਾਣੀ ਹੈ ਕੀ ਕਹਿੰਦਾ ਐਸਡੀਐਮ ਨੇ ਆਪਾਂ ਨੂੰ ਪਤਾ ਇਸ ਢਾਂਚੇ ਦਾ ਜੇ 5 ਲੱਖ ਦੀ ਫਸਲ ਹੋਇਆ ਕਰੂਗੀ 2.5 ਲੱਖ ਦੇ ਵਿੱਚ ਨਿਬੇੜਾ ਹੋ ਜਾ ਕਰੂਗਾ ਘਾਟਾ ਪੈਣਾ ਪੰਜਾਬ ਦੇ ਕਿਸਾਨ ਨੂੰ ਉਹ ਗਰੀਬ ਕਿਸਾਨ ਨੂੰ ਜਿਹੜਾ ਪ੍ਰਾਈਵੇਟ ਮੰਡੀ ਦੇ ਵਿੱਚ ਆਪਦਾ ਅਨਾਜ ਵੇਚਿਆ ਕਰੂਗਾ ਇਸ ਦਾ ਹੱਲ ਦੱਸ ਮੋਦੀ ਸਰਕਾਰ ਨੂੰ ਪੁੱਛਦੇ ਆ ਇਸ ਗੱਲ ਦਾ ਕੋਈ ਹੱਲ ਨਹੀਂ ਦੂਜੀ ਗੱਲ ਜਿਹੜੀ ਉਹ ਕਰਦੇ ਨੇ ਕਿ ਪੰਜਾਬ ਦਾ ਇਹਦੇ ਨਾਲ ਬਹੁਤ ਬਦਲਾਅ ਆਊਗਾ ਇਹਦੇ ਨਾਲ ਨਾਲ ਪੰਜਾਬ ਦਾ ਕਿਸਾਨ ਖੁਸ਼ਹਾਲ ਹੋਊਗਾ ਤੇ ਨਾ ਕਿਸਾਨ ਦਾ ਦਿੱਤਾ ਹੈ ਫਾਇਦਾ ਕਿਹਨਾਂ ਲੋਕਾਂ ਨੂੰ ਪਹੁੰਚਾਇਆ ਸਾਡਾ ਮੰਡੀ ਬੋਰਡ ਕਿਵੇਂ ਤੋੜਿਆ ਉਹਨਾਂ ਆਰਡੀਨੈਂਸਾਂ ਨੇ 155 ਰੁਪਏ ਅੱਜ ਦੇ ਰੇਟ ਮੁਤਾਬਕ ਝੋਨੇ ਦੇ ਟੈਕਸ ਹੈ ਜਿਹੜਾ ਮੰਡੀ ਬੋਰਡ ਨੂੰ ਅਦਾ ਕਰਨਾ ਪੈਂਦਾ ਪ੍ਰਾਈਵੇਟ ਵਪਾਰੀ ਨੂੰ ਮਾਲ ਖਰੀਦਣ ਲਈ ਸਰਕਾਰੀ ਰੇਟ ਤੋਂ ਵੱਧ ਅਦਾ ਕਰਨਾ ਪੈਂਦਾ
ਉਹ ਕਹਿੰਦਾ ਟੈਕਸ ਨਹੀਂ ਦੇਣਾ ਪੈਂਦਾ ਭਾਵੇਂ ਸਰਕਾਰੀ ਮੰਡੀ ਦੇ ਨਾਲ ਪ੍ਰਾਈਵੇਟ ਮੰਡੀ ਕੋਈ ਮਰਜ਼ੀ ਵਪਾਰੀ ਬਣਾ ਲੇ। ਜਦੋਂ ਪ੍ਰਾਈਵੇਟ ਵਪਾਰੀ ਸਰਕਾਰੀ ਮੰਡੀ ਨੂੰ ਫੇਲ ਕਰ ਦਿੱਤੇ ਤੁਲ ਗਿਆ ਤਾਂ ਉਹਨੇ 155 ਦੇ ਵਿੱਚੋਂ ਉਹਨੇ 55 ਰੁਪਏ ਰੇਟ ਦੇ ਸਰਕਾਰੀ ਰੇਟ ਨੂੰ ਜੇ ਵੱਧ ਵੀ ਦੇ ਦੇ ਤਾਂ 100 ਰੁਪਿਆ ਉਹਨੂੰ ਫੇਰ ਵੀ ਬਚ ਗਿਆ। ਇਹ ਕਿਉਂ ਦੇਊਗਾ ਵਪਾਰੀ? क्योंकि मंडी बोर्ड का ढांचा उन्होंने खत्म करना है। हालात पैदा कर देंगे पहले ऑर्डिनेंस के नाल साडे मंडी बोर्ड के विच किसान अपनी फसल लेके जाणो हट जाएंगे साल दो साल लई। उदू बाद मन मर्जी के नाल लुटनिया ने साडियां फसलां। इसे तरह जिहड़ा उन्हां दा दूजा ऑर्डिनेंस है वह की कहिंदा है? कहिंदा इस गल नाल असी दूजी जिहड़ी नीति लेके आया कंट्रैक्ट खेती फार्मिंग खेती जिहड़ी कंपनियां दे नाल पंजाब दे किसान ने जिहड़े देश दे किसान ने जिहड़े ओह एग्रीमेंट करिया करनगे ओह समझौते दे तहत कंपनी उन्हां नूं बीज दिया करूगी रेह दिया करूगी यूरिया दिया करूगी ते नाल दी नाल उन्हां दे डाक्टर खेत दे विच जाके उस बीजी हुई फसल का पूरा रख रखाव भी करनगे। ता इहदा मतलब जिहड़ी गल मोदी सरकार अज कहिंदी है कि असी एग्रीमेंट वाली खेती पंजाब की धरती ते लैके आए हां, इह गल्लां अज तो 45-50 साल पहला पंजाब की धरती ते आईयां होईयां ने। भुलेखे च नहीं रहना चाहिंदा क्योंकि कुछ लोग ने जिहड़े ਉਹ ਇਸ ਗੱਲ ਨੂੰ ਮੰਨ ਲੈਂਦੇ ਨੇ ਵੀ ਕਾਨੂੰਨ ਬਣ ਜਾਣਾ ਹੈ ਜਦੋਂ ਕੋਈ ਐਗਰੀਮੈਂਟ ਹੋ ਗਿਆ ਉਹਦੇ ਮੁਤਾਬਕ ਕੰਪਨੀਆਂ ਤੇ ਕੇਸ ਲਾ ਲਾਂਗੇ ਕੋਈ ਕਿਸਾਨ ਨੂੰ ਲਾਭ ਹੋ ਜਾਊਗਾ। ਪਰ ਇਹ ਭਰਾਵੋ ਲਾਭ ਹੋਣ ਵਾਲੀ ਗੱਲ ਨਹੀਂ ਹੈ ਕਿਉਂਕਿ ਉਹਨਾਂ ਦੇ ਜੇ ਆਪਾਂ ਖੇਤੀ ਕੰਟਰੈਕਟ ਦੀ ਗੱਲ ਕਰੀਏ ਪੰਜਾਬ ਦੇ ਵਿੱਚ ਉਦੋਂ ਤੋਂ ਹੋਣ ਲੱਗਿਆ ਜਦੋਂ ਪੰਜਾਬ ਦੇ ਵਿੱਚ ਗੰਨੇ ਦੀ ਫਸਲ ਬੀਜਣ ਲੱਗੀ ਹੈ ਉਦੋਂ ਵੀ ਤੁਹਾਡੇ ਨਾਲ ਗੰਨਾ ਮਿਲ ਵਾਲੇ ਇੱਕ ਐਗਰੀਮੈਂਟ ਲਿਖਦੇ ਸੀ ਉਹਦੇ ਮੁਤਾਬਕ ਸਾਰਾ ਕੁਝ ਉਹ ਗੰਨਾ ਮਿਲ ਮਾਲਕ ਦਿੰਦਾ ਸੀ ਉਹਨਾਂ ਦਾ ਸੁਪਰਵਾਈਜ਼ਰ ਤੁਹਾਡੇ ਖੇਤਾਂ ਵਿੱਚ ਆਉਂਦਾ ਸੀ। ਉਦੋਂ ਬਾਅਦ ਪੁੱਤਾਂ ਵਾਂਗੂ ਪਾਲੀ ਹੋਈ ਗੰਨੇ ਦੀ ਫਸਲ ਕਿ ਕਾਨੂੰਨੀ ਇਸ ਗੱਲ ਦੇ ਵਿੱਚ ਐਗਰੀਮੈਂਟ ਹੋਊਗਾ ਕਾਨੂੰਨ ਤੇ ਭਰਾਵੋ ਗੰਨੇ ਦੀ ਪੇਮੈਂਟ ਵਾਸਤੇ ਵੀ ਬਣਿਆ ਹੋਇਆ ਭਾਰਤ ਦੇ ਵਿੱਚ 1961 ਦਾ ਜਿਹੜਾ ਕਾਨੂੰਨ ਇਹ ਕਹਿੰਦਾ ਹੈ ਕਿ ਜੇ 14 ਦਿਨਾਂ ਦੇ ਅੰਦਰ ਅੰਦਰ ਉਸ ਕਿਸਾਨ ਨੂੰ ਜਿਹਨੇ ਗੰਨਾ ਵੇਚਦਾ ਮਿਲ ਨੂੰ ਉਹ ਗੰਨਾ ਮਿਲ ਦਾ ਮਾਲਕ ਪੇਮੈਂਟ ਨਹੀਂ ਅਦਾ ਕਰਦਾ ਤਾਂ ਗੰਨਾ ਮਿਲ ਦੀ ਜ਼ਮੀਨ ਨੂੰ ਜ਼ਿਲ੍ਹੇ ਦਾ ਡੀਸੀ ਵੇਚ ਕੇ ਕਿਸਾਨ ਨੂੰ ਵਿਆਜ ਸਮੇਤ ਪੈਸੇ ਦਿੱਤੇ ਜਾਣਗੇ। ਦੱਸੇ ਤਾਂ ਸਹੀ ਭਾਰਤ ਦੀ ਸਰਕਾਰ ਕਿ ਪੰਜਾਬ ਦੇ ਵਿੱਚ ਕਿਹੜੇ ਕਿਸਾਨ ਨੂੰ ਗੰਨਾ ਮਿਲ ਵੇਚ ਕੇ ਪੈਸਾ ਦਿੱਤਾ ਹੈ? ਕਹਿਣ ਦਾ ਭਾਵ ਇਹਨਾਂ ਦੇ ਕਾਨੂੰਨ ਕੰਪਨੀਆਂ ਦੀ ਝੋਲੀ ਭਰਨਗੇ ਜਦੋਂ ਆਪਣੇ ਇਸ ਇਲਾਕੇ ਦੇ ਵਿੱਚ ਪੈਪਸੀਕੋ ਆਈ ਹੈ ਚੰਨੋ ਵਾਲੀ ਫੈਕਟਰੀ ਉਹਨੇ ਵੀ ਫਸਲ ਵਿਭਿੰਨਤਾ ਦੀ ਗੱਲ ਕੀਤੀ ਸੀ ਕਿ ਪੰਜਾਬ ਦਾ 20% ਰਕਬਾ ਅਸੀਂ ਫਸਲ ਵਿਭਿੰਨਤਾ ਦੇ ਤਹਿਤ ਲੈ ਕੇ ਆਵਾਂਗੇ। ਆਹੀ ਕੰਟਰੈਕਟ ਖੇਤੀ ਦਾ ਹਿੱਸਾ ਸੀ ਉਹ ਉਹਨਾਂ ਨੇ ਆਲੂ ਲਵਾਏ ਲਾਲ ਟਮਾਟਰ ਲਵਾਏ ਮਿਰਚਾਂ ਲਵਾਈਆਂ। ਇਹ ਗੱਲ ਕਹਿੰਦੇ ਸੀ ਕਿ ਪੰਜਾਬ ਦੇ ਲੋਕ ਆਹ ਫਸਲਾਂ ਨੂੰ ਬਦਲ ਦੇਣਗੇ ਕਣਕ ਨੂੰ ਬਦਲ ਦੇਣਗੇ ਝੋਨੇ ਨੂੰ ਬਦਲ ਦੇਣਗੇ। ਪਰ ਕੀਤਾ ਕੀ ਜਦੋਂ ਪੰਜਾਬ ਦਾ ਕਿਸਾਨ ਗੰਨਾ ਪੈਦਾ ਕਰਕੇ ਅੱਕ ਗਿਆ ਉਹਨਾਂ ਨੇ ਫਿਰ ਆਲੂ ਲਾ ਕੇ ਦੇਖੇ ਪੈਪਸੀ ਵਾਲਿਆਂ ਦੇ ਆਲੂ ਜਦੋਂ ਵੇਚਣ ਦੀ ਵਾਰੀ ਆਈ ਕਹਿੰਦੇ ਜੀ ਇਹ ਆਲੂ ਨਹੀਂ ਉਹ ਰੇਟ ਲਿਆ ਜਾ ਸਕਦਾ ਜਿਹੜਾ ਤੁਹਾਡੇ ਨਾਲ ਐਗਰੀਮੈਂਟ ਕੀਤਾ ਹੈ ਇਹਦੇ ਚ ਮਿਠਾਸ ਜ਼ਿਆਦਾ ਹੈ। ਸੋ ਇਸ ਤਰ੍ਹਾਂ ਦੇਖੀਆਂ ਭਾਲੀਆਂ ਨੀਤੀਆਂ ਨੇ ਇਹਨਾਂ ਚੋਲ ਚ ਨਾ ਜਾਇਓ। ਐਦੂ ਵੀ ਅੱਗੇ ਜਿਹੜਾ ਤੀਜਾ ਆਰਡੀਨੈਂਸ ਹੈ ਉਹਦੇ ਦੋ ਗੱਲਾਂ ਕਰਕੇ ਮੈਂ ਆਪਣੀ ਥਾਂ ਲਊਂਗਾ। ਤੀਜਾ ਆਰਡੀਨੈਂਸ ਕੀ ਹੈ? ਜ਼ਰੂਰੀ ਵਸਤਾਂ 100 ਦਾ ਆਰਡੀਨੈਂਸ 1955 ਉਹ ਕੀ ਗੱਲ ਕਰਦਾ? ਸਾਡੇ ਭਾਰਤ ਦੇ ਵਿੱਚ 1955 ਦਾ ਇੱਕ ਕਾਨੂੰਨ ਬਣਿਆ ਹੋਇਆ ਸੀ
कि जेड़ियां जरूरी वस्तां ने खाण पीण च वरतियां जांदियां ने उहनूं कोई स्टोर नहीं कर सकता, जदों चाहे सरकार उहनूं कढ़ा सकदी है, उहदी काल बाजारी नहीं हो सकती। जिवें कोई कंपनी कोई वड्डा व्यापारी प्याज नहीं खरीद के बाद च रख सकता, इसे तरह उस कानून दे विच 18 वारी इहदों पहलां सौदा होणियां ने 18 वारी 19वीं बार इन्हां ने हुण 1955 दे कानून दे विच सोर करके एक गल साफ करती। कहिंदा तां मोदी उत्थे भी इह है कि जे पंजाब दे किसानां नूं प्राइवेट मंडी चंगी नहीं लगती, जे सरकारी मंडी चंगी नहीं लगती, उहने आपदी फसल दा पूरा मुल लैणा है तां आपदे खेत दे विच अनाज नूं स्टोर कर सकदा है। पर भरावो पंजाब दे किसानां दे भारत दे किसानां दे जिहड़े जमीनी अंकड़े बोल रहे ने इन्हां अंकड़िया बारे जिवें मोदी सरकार नूं भी पता है वी 87% किसान आपदे घरां दे विच अनाज नहीं स्टोर कर सकदा। उहनां नूं पता है कि उहनां ने आपदियां धीआं दे ब्याह भी करने ने, उहनां ने मरने परने भी करने ने, चाह गुड़ दा रासण है ਉਹ ਲਿਆਉਣੇ ਆ ਜਿਹੜੀਆਂ ਦੁਕਾਨਾਂ ਤੋਂ, ਉਹਨਾਂ ਦਾ ਪੈਸਾ ਵੀ ਮੋੜਨਾ ਹੈ। ਉਹਨਾਂ ਨੂੰ ਪਤਾ ਹੈ ਵੀ ਮਾਲ ਦਾ ਸਟੋਰ ਇੱਥੇ ਅਵਾਨੀ ਜਿੰਦਲ ਤੇ ਵਾਲਮਾਰਟ ਵਰਗੀਆਂ ਕੰਪਨੀਆਂ ਕਰਨਗੀਆਂ, ਉਹਨਾਂ ਵਾਸਤੇ ਖੁੱਲ ਦੇ ਦੀ ਕਿ ਕੋਈ ਵੀ ਕੰਪਨੀ ਜੇ 50 ਰੁਪਈਆਂ ਨੂੰ ਉਹਨੇ ਅਨਾਜ ਖਰੀਦ ਲਿਆ ਤਾਂ 100 ਰੁਪਈਏ ਕਿਲੋ ਵੇਚ ਸਕਦੀ ਹੈ, ਖੁੱਲ ਕਰਤੀ। ਇਸੇ ਤਰ੍ਹਾਂ ਫਲਾਂ ਤੇ ਖੁੱਲ ਕਰਤੀ, ਸਬਜ਼ੀਆਂ ਤੇ ਖੁੱਲ ਕਰਤੀ, ਮਨ ਮਰਜ਼ੀ ਦੇ ਰੇਟ। ਪਹਿਲਾਂ ਲੈਣ ਵੇਲੇ ਜਦੋਂ 700 ਫਸਲਾਂ ਖਰੀਦਣੀਆਂ ਨੇ ਉਹਨਾਂ ਨੇ ਲੁੱਟ ਕਰ ਲਈ ਹੈ, ਫਿਰ ਉਹਨਾਂ ਨੇ ਉਸ ਤੋਂ ਬਾਅਦ ਜਦੋਂ ਖਰੀਦੇ ਹੋਏ ਅਨਾਜ ਨੂੰ ਸਬਜ਼ੀਆਂ ਨੂੰ ਉਹ ਸਟੋਰ ਕਰਨਗੇ, ਮਨ ਮਰਜ਼ੀ ਦੇ ਰੇਟ ਵੇਚਣਾ। ਇਹ ਖਤਰਾ ਕੱਲਾ ਕਿਸਾਨਾਂ ਨਾਲ ਨਹੀਂ ਜੁੜਿਆ ਹੋਇਆ। ਜਿਹੜੀ ਆਪਾਂ ਗੱਲ ਕਰਦੇ ਹਾਂ ਕਿ ਇਹ ਆਰਡੀਨੈਂਸ ਕੱਲੇ ਖੇਤੀ ਦੇ ਵਿਰੋਧੀ ਨੇ, ਇਹ ਖੇਤੀ ਦੇ ਵਿਰੋਧੀ ਨਹੀਂ, ਇਹ ਲੋਕ ਕਿਉਂਕਿ ਜਦੋਂ ਇਹਨਾਂ ਦੀਆਂ ਨੀਤੀਆਂ ਦੇ ਨਾਲ ਮੰਡੀ ਬੋਰਡ ਭਰਾਵੋ ਟੁੱਟ ਗਿਆ, ਕਿਉਂਕਿ ਜਦੋਂ ਮੰਡੀ ਬੋਰਡ ਨੂੰ ਜਾਂਦਾ ਟੈਕਸ ਖਤਮ ਹੋ ਗਿਆ, ਜਿਹੜਾ 4000 ਕਰੋੜ ਰੁਪਈਆ ਸਾਲਾਨਾ ਟੈਕਸ ਬਣਦਾ, ਉਹ ਜਦੋਂ ਮੰਡੀ ਬੋਰਡ ਨੂੰ ਨਾ ਮਿਲਿਆ, ਮੰਡੀਆਂ ਦੇ ਵਿੱਚ ਤਾਂ ਚਿਪੜਾਂ ਦੀਆਂ ਬੇਲਾਂ ਹਰੀਆਂ ਹੋਣਗੀਆਂ ਸਾਲ ਦੇ ਵਿੱਚ ਵਿੱਚ। ਟੈਕਸਾਂ ਦੇ ਰੂਪ ਚ ਪੈਸਾ ਨਾ ਗਿਆ, ਉਹਨਾਂ ਦੇ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲੀਆਂ। ਇੱਥੇ ਪ੍ਰਾਈਵੇਟ ਮੰਡੀਆਂ ਨੇ ਉਸਰ ਜਾਣਾ, ਨਾਲ ਦੀ ਨਾਲ ਜੇ ਖਰੀਦ ਕਰਨ ਨਾ ਆਏ ਤਾਂ ਭਰਾਵੋ FCI ਨੇ ਟੁੱਟ ਜਾਣਾ। ਜਦੋਂ FCI ਦਾ ਅਦਾਰਾ ਟੁੱਟ ਗਿਆ ਤਾਂ ਜਿਹੜੀ 18% ਕਿਸਾਨੀ ਬੇਜ਼ਮੀਨੀ ਹੋਈ ਹੈ, ਇਹਦੇ ਨਾਲ ਕਿੰਨੀ ਵੱਡੀ ਗਿਣਤੀ ਮਜ਼ਦੂਰ ਨੇ ਜਿਨ੍ਹਾਂ ਨੂੰ ਪਿੰਡਾਂ ਦੇ ਵਿੱਚ ਜਨਤਕ ਵੰਡ ਪ੍ਰਣਾਲੀ ਦੇ ਰਾਹੀਂ ਸਸਤਾ ਅਨਾਜ ਮਿਲ ਰਿਹਾ, ਉਹ ਅਨਾਜ ਨਹੀਂ ਮਿਲਣਾ ਭਰਾਵੋ। ਇਹ ਲੜਾਈ ਕੱਲੀ ਕਿਸਾਨਾਂ ਦੀ ਨਹੀਂ ਹੈ, ਇਹ ਸਾਰੇ ਲੋਕਾਂ ਦੀ ਲੜਾਈ ਹੈ। ਹਜੇ ਉਸ ਤਰ੍ਹਾਂ ਲੋਕ ਆ ਘੋਲਾਂ ਦੇ ਵਿੱਚ ਨਹੀਂ ਆਉਣ ਲੱਗੇ, ਉਹ ਫਿਰ ਕਿਉਂਕਿ ਵਪਾਰੀਆਂ ਲਵੇ ਜਦੋਂ ਅਨਾਜ ਹੋ ਗਿਆ ਤਾਂ ਉਹਨਾਂ ਨੇ ਮਨ ਮਰਜ਼ੀ ਦੇ ਨਾਲ ਸਾਡੇ ਪੰਜਾਬ ਦੇ ਵਿੱਚ ਕਾਲ ਪਾ ਦੇਣਾ, ਅਨਾਜ ਦਾ ਕਾਲ। ਜਿਹੜਾ ਅਨਾਜ ਅੱਜ ਤੁਹਾਡਾ ਪੈਦਾ ਕੀਤਾ ਹੋਇਆ ਪੰਜਾਬ ਦੀਆਂ ਪਿੰਡਾਂ ਦੀਆਂ ਮੰਡੀਆਂ ਨਹੀਂ ਚੱਲਦੀਆਂ, ਫਿਰ ਇਹ ਅਨਾਜ ਨੂੰ ਜਿਹੜਾ ਅਨਾਜ ਅੱਜ ਖਰੀਦਣ ਵੇਲੇ ਠੇਡੇ ਮਾਰਦੇ ਨੇ, ਇਹ ਅਨਾਜ ਭਰਾਵੋ ਸੀਸਿਆਂ ਦੇ ਵਿੱਚ ਲੱਗਿਆ ਹੋਇਆ ਅਨਾਜ ਮਿਲੂਗਾ। ਦੇਖਣ ਦੇ ਪੈਸੇ ਲਿਆ ਕਰਨਗੇ, ਦੇਖਣ ਦੇ ਪੈਸੇ। ਇਹ ਨੌਬਤਾਂ ਤੁਹਾਡੇ ਸਾਹਮਣੇ ਇੰਨਾ ਖਤਰਨਾਕ ਆਰਡੀਨੈਂਸਾਂ ਨੇ ਪੈਦਾ ਕਰਨੀਆਂ ਨੇ, ਇਹਦੇ ਇਹ ਗੱਲ ਨੇ, ਇੱਥੇ ਨਹੀਂ ਰੁਕਣਾ। ਜਿਹੜੇ ਇਸ ਗੱਲ ਨਾਲ ਜੁੜ ਕੇ 26,000 ਆੜਤੀ ਹੈ ਪੰਜਾਬ ਦੇ ਵਿੱਚ, ਜਿਹੜਾ ਇਸ ਗੱਲ ਨਾਲ ਖਤਮ ਹੋ ਜਾਣਾ ਹੈ। 52,000 ਉਹਨਾਂ ਦਾ ਮਨੀਮ ਹੈ। ਕਿੰਨੇ ਟਰੱਕ ਆਪਰੇਟਰ ਨੇ ਜਿਹੜੇ ਮੰਡੀਆਂ ਦੇ ਵਿੱਚ ਕੰਮ ਕਰਦੇ ਨੇ, ਉਹ ਬੇਰੁਜ਼ਗਾਰ ਹੋਣਗੇ। FCI ਦੇ ਮੁਲਾਜ਼ਮ ਬੇਰੁਜ਼ਗਾਰ ਹੋਣਗੇ। ਇਹ ਭਰਾਵੋ ਗੱਲ ਜਾ ਕਿੱਧਰ ਨੂੰ ਰਹੀ ਹੈ? 57% ਜੇ ਅੱਜ ਰੁਜ਼ਗਾਰ ਸੀ ਤਾਂ ਖੇਤੀ ਦੇ ਵਿੱਚ ਸੀ,
क्योंकि अज जे निगाह मार के अंकड़िया ते देखिए 45 सालों के इतिहास के विच सब तो वध बेरोजगारी इस साल दे विच सामने आई है। ये वो जमीन है जेड़ी जमीन अज संकट के दिनों के विच भी अज कमाई हो रही है सेंटर सरकार नूं एक घाटे का सौदा दिखाई नहीं दिंदी। जिन्ना भी बजट नूं हलारा मिलता है खेती दे विचों मिलता है संतां दा कम कार प्रभावित हो रहा है। सो इस रोजगार नूं होर भरावो खत्म करके राज कर दियां सरकारां इह साडे किते नूं तबाह करन चलियां ने तां तबाह जे सरकारां ने करन दा फैसला ले लिया तां फैसला आपां ने इह ले लिया कि राज कर दी मोदी दी सरकार दे ए आर्डिनेंस सानू मंजूर नहीं। क्यों नहीं सानू मंजूर हो? क्योंकि जमीन भरावो इथे जंगलां नू पट के टिब्बे ढाल के पन्ने पट के तुसी पंजाब दे विच कई पुश्तां उस जमीन दे विच मुड़का डोल के खून डोल के उस जमीन नू उपजाऊ कीता है। अज वो खेतों असी कह सकते हैं कि साडे खेतों के रब वसदा रब साडिया तूतां दीआं छावां ते टालियां दीआं छावां उह ने जिहड़ियां अज सानू जदों जाके बहनियां करजे दीआं पीड़ां नूं भुल जांदे आ घरां दे होर रौले गौले खेतों के विच जाके भुल जांदे आ तां मोदी सरकार ते इन्हां दे भाईवाल अकाली दल वाले ए मत सोचण के पंजाब दी धरती ते थोड़ियां लियांदियां कंपनियां दे पैर इन्ने सौखे पैण दे देंगे। क्योंकि पंजाब दे लोक जाग पे ने उठ खड़े ने ए राज करदियां सरकारां दी ओ नीति नूं पैरां थले मलण दा जेड़ा राह है वह तैयार कर चुके ने। सो दोस्तों ए लड़ाई असल दे विच इस राजसभा दे विच आर्डिनेंस पास होने तो बाद एक्ट होने तो बाद असली ग्राउंड दे विच जाऊगी। जे रेडर तगड़ा हुंदा है कई बार पले ते जाके कैंची लाउणी पैंदी है पले ते कैंची लाउण वास्ते ਪਿੰਡਾਂ ਦੇ ਸੰਗੀ ਸਾਥੀਆਂ ਨੂੰ ਮਾਰੋ ਬਾਤ ਪ੍ਰੋਗਰਾਮ ਬਣ ਚੁੱਕੇ ਨੇ। ਰਸਤਾ ਤੁਹਾਡਾ ਲੜਨ ਦਾ ਤਿਆਰ ਹੈ ਪਰ ਉਹ ਰਸਤੇ ਦੇ ਉੱਤੇ ਬੈਠਣ ਲਈ ਚਿੱਟੀ ਵੱਡੀ ਗਿਣਤੀ ਲੈ ਆਉਂਗੇ ਉਹਨੂੰ ਦੇਖ ਕੇ ਜਥੇਬੰਦੀਆਂ ਨੇ ਅੱਗੇ ਫੈਸਲੇ ਲੈਣੇ ਨੇ। ਭਰਾਵੋ ਸਰਕਾਰਾਂ ਦੀਆਂ ਗੋਡੀਆਂ ਲੱਗਦੀਆਂ ਦੇਖੀਆਂ ਨੇ ਮੈਨੂੰ ਉਹ ਦਿਨ ਯਾਦ ਹੈ ਤੁਸੀਂ ਵੱਡੀ ਗਿਣਤੀ ਉਹ ਦਿਨ ਸ਼ਾਮਲ ਹੋਵੋਗੇ ਜਦੋਂ ਬਰਨਾਲੇ ਦੀ ਦਾਣਾ ਮੰਡੀ ਦੇ ਵਿੱਚ ਜਗਿੰਦਰ ਸਿੰਘ ਗੁਰਾਹਾਂ ਜੀ ਨੇ ਸਟੇਜ ਤੋਂ ਇਹ ਗੱਲ ਕਹੀ ਸੀ ਕਿ ਅਸੀਂ ਅੱਜ ਸਾਥੀ ਮਨਜੀਤ ਨੂੰ ਜਿਹੜੇ ਹੱਥਾਂ ਦੇ ਨਾਲ ਕਿਉਂਕਿ ਉਦੋਂ ਵੀ ਇਹ ਗੱਲ ਪਿੰਡਾਂ ਦੇ ਵਿੱਚ ਚਰਚਾ ਬਣੀ ਹੋਈ ਸੀ ਵੀ ਜੇ ਮਨਜੀਤ ਜੇਲ੍ਹ ਦੇ ਵਿੱਚ ਚਲਿਆ ਗਿਆ ਤਾਂ ਬਾਰੇ ਕਢਾਉਣਾ ਔਖਾ ਹੋ ਜਾਊਗਾ। ਆਮ ਲੋਕ ਸਾਨੂੰ ਪੁੱਛਦੇ ਹੁੰਦੇ ਸੀ ਕਿ ਭਾਈ ਮਨਜੀਤ ਸੁਪਰੀਮ ਕੋਰਟ ਦੀ ਦਿੱਤੀ ਹੋਈ ਸਜ਼ਾ ਹੈ ਮਨਜੀਤ ਬਾਰੇ ਨਹੀਂ ਆਉਣਾ ਐ ਲੱਗਦੀ ਸੀ ਗੱਲ ਪਰ ਜਦੋਂ ਆਪਣਾ ਮਨ ਹੈ ਜਿਹੜਾ ਉਹ ਟਿਕਾਣੇ ਤੇ ਸੀ ਜਗਿੰਦਰ ਬਰਾਹਾਂ ਜੀ ਨੇ ਜਦੋਂ ਐਲਾਨ ਕੀਤਾ ਕਿ ਪੰਜਾਬ ਦੇ ਲੋਕੋ ਅੱਜ ਜਿਹੜੇ ਹੱਥਾਂ ਦੇ ਨਾਲ ਅਸੀਂ ਮਨਜੀਤ ਸਿੰਘ ਦਲੇਰ ਨੂੰ ਜੇਲ੍ਹ ਦੇ ਵਿੱਚ ਛੱਡਣ ਆਏ ਹਾਂ ਇਹਨਾਂ ਹੱਥਾਂ ਦੇ ਨਾਲ ਮਨਜੀਤ ਨੂੰ ਜੇਲ੍ਹ ਚੋਂ ਬਾਹਰ ਲੈ ਕੇ ਜਾਵਾਂਗੇ। ਉਹ ਮੋਰਚਾ ਭਾਵੇਂ ਬਰਨਾਲੇ ਦੀ ਜੇਲ੍ਹ ਦੇ ਮੂਹਰੇ ਤਿੰਨ ਰਾਤ ਲਾਉਣਾ ਪੈ ਗਿਆ ਕੰਮ ਦੇ ਜ਼ੋਰ ਵਿੱਚ ਸਾਨੂੰ ਖੇਣੀਆਂ ਝੱਲਣੀਆਂ ਪੈ ਗਈਆਂ ਪਰ ਸੇ ਸੁਪਰੀਮ ਕੋਰਟ ਦੇ ਫੈਸਲੇ ਮੋੜੇ ਜਾ ਸਕਦੇ ਹੈ ਤਾਂ ਫਿਰ ਇਹ ਕਿਹੜੀ ਵਾਗ ਦੀ ਮੂਲੀ ਹੈ ਮੋਦੀ ਦੀ ਸਰਕਾਰ ਇਹਦੇ ਫੈਸਲੇ ਨਾ ਵਾਪਸ ਮੋੜੇ ਜਾ ਸਕਦੇ ਹੈ। ਸੋ ਮੇਰੇ ਕਿਸਾਨ ਭਰਾਵੋ ਜਿਵੇਂ ਜਿਵੇਂ ਜਥੇਬੰਦੀ ਪ੍ਰੋਗਰਾਮ ਦਿੰਦੀ ਹੈ ਉਹਦੇ ਫੁੱਲ ਚੜਾਓ ਸਾਨੂੰ ਮਾਣ ਹੈ ਤੁਹਾਡੇ ਤੇ ਦਿੱਤੇ ਹੋਏ ਸੱਦਿਆਂ ਤੇ ਕਿ ਸਾਡੀ ਆਸ ਨੂੰ
ਵੱਡੀ ਗਿਣਤੀ ਤੁਸੀਂ ਪਿੰਡਾਂ 'ਚੋਂ ਨਿਕਲ ਰਹੇ ਹੋ। ਐਸੇ ਤਰ੍ਹਾਂ ਕੋਲ ਮੁੱਠਾ ਨਹੀਂ ਪੈਣ ਦੇਣਾ। ਕੱਲ ਨੂੰ ਤੁਹਾਨੂੰ ਅਗਲਾ ਪ੍ਰੋਗਰਾਮ ਦੇਵਾਂਗੇ ਜਿਹੜਾ ਮੋਦੀ ਸਰਕਾਰ ਦੀਆਂ ਚੂਲਾ ਹਲਾਉਣ ਵਾਲਾ ਪ੍ਰੋਗਰਾਮ ਹੋਊ। ਸੋ ਇਹਨਾਂ ਗੱਲਾਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਥੀਓ, ਇਹ ਸਨ ਜਸਵਿੰਦਰ ਸਿੰਘ ਜੀ ਲੌਂਗੋਵਾਲ। ਸਿਰਫ 2 ਮਿੰਟ ਸਾਥੀਓ, ਸਿਰਫ 2 ਮਿੰਟ। ਅਮਰੀਕ ਸਿੰਘ ਜੀ ਗੰਡੂ ਤੁਹਾਡੇ ਨਾਲ ਗੱਲ ਕਰਨਗੇ, ਸਿਰਫ 2 ਮਿੰਟ। ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਮੈਂ ਸਿਰਫ ਗੱਲ ਹੀ 2 ਕਹਾਣੀ ਨੇ ਤੁਹਾਡੇ ਨਾਲ। ਜਿੱਥੇ ਜਿੱਥੇ ਤੁਰੇ ਜਾਂਦੇ ਹੋ, ਜਿੱਥੇ ਜਿੱਥੇ ਬੱਸ ਤੇ ਕੋਈ ਬੈਠਾ, 1 ਮਿੰਟ ਮਾਰੇ ਮੇਰੀ ਗੱਲ, ਕਿਉਂਕਿ ਕੱਲ ਨੂੰ 22 ਤਰੀਕ ਹੈ। ਅੱਜ ਆਪਣੀ 5 ਮੈਂਬਰੀ ਸੂਬਾ ਕਮੇਟੀ ਬਾਦਲ ਵਾਲੇ ਪ੍ਰੋਗਰਾਮ 'ਚ ਹੈ। ਉਹਨਾਂ ਨੇ ਤੈਅ ਕਰਕੇ ਕੱਲ ਨੂੰ ਤੁਹਾਨੂੰ ਜਗਿੰਦਰ ਗਰਾਹਾਂ ਨੇ ਆਪਣਾ ਸੂਬਾ ਪ੍ਰਧਾਨ ਨੇ ਉਹ ਐਲਾਨ ਕਰਨਾ। ਉਸ ਐਲਾਨ ਵਾਸਤੇ ਸੰਗਰੂਰ ਜ਼ਿਲ੍ਹਾ, ਪਟਿਆਲਾ ਜ਼ਿਲ੍ਹਾ, ਜਿਹੜੇ ਵੀ ਜ਼ਿਲ੍ਹੇ ਉਰੇ ਆਉਣੇ ਹੋ, ਪੂਰੇ ਇਕੱਠੇ ਹੋ ਕੇ ਆਏ ਹੋ। ਉੱਥੋਂ ਇਹ ਐਲਾਨ ਸੁਣ ਕੇ ਉਹਦੀ ਵਿਉਂਤਬੰਦੀ ਕੱਲ ਨੂੰ ਉਹਨੇ ਦੱਸਣੀ ਹੈ ਵੀ ਕਿੱਥੇ ਕਿੱਥੇ ਲੁੜੀਆਂ ਡਿਊਟੀਆਂ ਲੱਗਣੀਆਂ ਨੇ, ਕਾਹਲਾ ਮੋਰਚਾ ਕੀ ਹੈ। ਇਸ ਕਰਕੇ ਭਰਾਵੋ ਕੱਲ ਨੂੰ ਲਾਲ ਹੋਣਾ ਸਹੀ, 12 ਵਜੇ ਤੋਂ ਪਹਿਲਾਂ ਪਹੁੰਚਣ ਦੀ ਕੋਸ਼ਿਸ਼ ਕਰਿਓ। ਇਸ ਕਰਕੇ ਤੁਹਾਡਾ ਬਹੁਤਾ ਸਮਾਂ ਨਹੀਂ ਲੈਂਦੇ, ਜ਼ਰੂਰ ਇਸ ਗੱਲ ਕਰੀ ਧਿਆਨ ਸੁਣ ਕੇ ਕਾਹ ਪ੍ਰਚਾਰ ਕਰਕੇ ਲੋਕਾਂ ਨੂੰ ਲੈ ਕੇ। ਧੰਨਵਾਦ। ਕੇਂਦਰ ਸਰਕਾਰ ਖੜ ਦੇ।